अकाल दोस्तों, मेरा नाम वीर से तुसीं देख रहे हो अपना टैक्नीकल वीर यूट्यूब चैनल। तो दोस्तों आपां अज गल करन जा रहे हैं एक अजिही टैक्नोलॉजी बारे जिहड़ी कि फ्यूचर दे विच बहुत ही अहम रोल निभाऊगी। इस टैक्नोलॉजी का नाम होलोग्राफी। सब तो पहला आपां यही डिस्कस करांगे फोटोग्राफी की हुंदी है। फोटोग्राफी बेसिकली जिवें आपां DSLR च जां अपने फोन दे विच कोई फोटो क्लिक करदे हां ਤਾਂ ਉਹਦੇ ਵਿੱਚ ਜਿਹੜੀ ਆਪਾਂ ਫੋਟੋ ਦੇਖਦੇ ਆ ਉਹ ਸਿਰਫ 2 ਡਾਈਮੈਂਸ਼ਨਸ ਹੁੰਦੀ ਆ ਤੇ ਆਪਾਂ ਜਾਨੀ ਕਿ ਉਹਦੀ ਲੈਂਥ ਬ੍ਰੈਥ ਦੇਖ ਸਕਦੇ ਆ, ਉਹਦੀ ਹਾਈਟ ਜਾਂ ਡੂੰਘਾਈ ਉਹਦੀ ਨਹੀਂ ਦੇਖ ਸਕਦੇ। ਜਾਨੀ ਕਿ ਆਪਾਂ ਆਪਣੀ ਸਿਰਫ ਜੇ ਪਰ ਫਰੰਟ ਦੀ ਖਿੱਚੀ ਹੋਈ ਹੈ ਫੋਟੋ ਤਾਂ ਫਰੰਟ ਤੋਂ ਹੀ ਦਿਖੂਗੀ, ਆਪਾਂ ਨੂੰ ਕੋਈ ਬੈਕ ਸਾਈਡ ਤੋਂ ਕੁਝ ਨਹੀਂ ਦਿਖਣਾ, ਨਾ ਕੋਈ ਸਾਈਡ ਤੋਂ ਦਿਖਣਾ ਵਿਊ ਉਹਦਾ। ਤੇ ਜਿਹੜੀ ਹੋਲੋਗ੍ਰਾਫੀ ਆ ਇਹ ਬੇਸਿਕਲੀ ਅਜਿਹੀ ਟੈਕਨੋਲੋਜੀ ਆ ਜਿਹੜੀ ਆਪਾਂ ਨੂੰ 3D व्यू दिखाती है, जानी कि ये लेंथ ब्रैथ हाइट जां तुसीं कह लो डेप्थ सब कुछ दिखाती है। ये आपां फ्रंट व्यू अपना साइड व्यू एंड बैक व्यू सब कुछ देख सकते हैं आपां। जानी कि जिवें हुण मैं आपदी ये वीडियो शूट कर रहा हां, जेकर ये होलोग्राफी मंगों एक किस्म की रिकॉर्ड कर लीती जाए, जे कि आपां अपनी ऑडियो रिकॉर्ड करते हैं जां मैं हुण अपनी वीडियो रिकॉर्ड कर रहा हां ਤਾਂ ਜੇਕਰ ਇਹ ਹੋਲੋਗ੍ਰਾਫੀ ਇਹਦੀ ਬਣਾਈ ਜਾਵੇ, ਹੋਲੋਗ੍ਰਾਮ ਬਣਾਇਆ ਜਾਵੇ ਇਹਦਾ, ਤਾਂ ਮੈਂ ਜੇ ਇੱਥੋਂ ਉੱਠ ਕੇ ਵੀ ਚੱਲ ਜਾਵਾਂ ਤਾਂ ਲੇਜ਼ਰ ਦੀ ਹੈਲਪ ਨਾਲ ਜੋ ਵੀ ਮਸ਼ੀਨਸ ਦੇ ਨਾਲ ਉਹ ਹੋਲੋਗ੍ਰਾਫੀ ਇਮੇਜ ਦੁਬਾਰਾ ਆਪਾਂ ਬਣਾਵਾਂਗੇ ਤਾਂ ਉਹ ਐਜ਼ ਇਟ ਇਜ਼ ਮੈਨੂੰ ਇੱਥੇ ਬੈਠੇ ਨੂੰ ਸ਼ੋ ਕਰੂਗੀ ਵੀ ਮੈਂ ਇੱਥੇ ਇਸ ਟਾਈਮ ਬੈਠ ਕੇ ਬੋਲ ਰਿਹਾ। ਬਟ ਐਕਚੁਅਲੀ ਇੱਕ ਨਹੀਂ ਹੁੰਦਾ ਹੈਗਾ। ਤੁਸੀਂ ਹੋਰ ਦੇਖਿਆ ਹੋਊਗਾ ਹਾਲੀਵੁੱਡ ਫਿਲਮਸ ਦੇ ਵਿੱਚ ਵੀ ਵੀਡੀਓ ਕਾਲਿੰਗ ਆਪਾਂ ਹੁਣ ਕਰਦੇ ਹਾਂ ਨੋਰਮਲ ਲਾਈਫ ਦੇ ਵਿੱਚ, ਬਟ ਹੋਲੋਗ੍ਰਾਫੀ ਦੀ ਟੈਕਨੋਲੋਜੀ ਨਾਲ ਆਪਾਂ ਇੱਕ ਕਿਸਮ ਦੀ ਅਜਿਹੀ ਗੱਲ ਕਰ ਸਕਦੇ ਹਾਂ ਵੀ ਆਪਾਂ ਨੂੰ ਬੰਦਾ ਜਿਹੜਾ ਆ ਉਹ ਸਾਹਮਣੇ ਖੜਾ ਨਜ਼ਰ ਆਊਗਾ। ਜਿਵੇਂ ਹੁਣ ਕੋਈ ਮੀਟਿੰਗ ਹੋ ਰਹੀ ਆ, ਮੀਟਿੰਗ ਦੇ ਵਿੱਚ ਜਿਹੜਾ ਕੋਈ ਸਪੀਕਰ ਆ ਉਹ ਸਪੀਕਰ ਐਟ ਟਾਈਮ ਉੱਥੇ ਪ੍ਰੈਜ਼ੈਂਟ ਨਹੀਂ ਹੈਗਾ ਤਾਂ ਉਹ ਜਿੱਥੇ ਵੀ ਹੈਗਾ ਆ ਹੋਰ ਪਾਸੇ ਜਿੱਥੇ ਵੀ ਆ ਤਾਂ ਉਹ ਉੱਥੇ ਹੀ ਆਪਦੇ ਹੋਲੋਗ੍ਰਾਫ ਵੀ ਬਣਾ ਕੇ ਐਜ਼ ਇਟ ਇਜ਼ ਉੱਥੇ ਸ਼ੋ ਕਰ ਸਕਦਾ ਹੈ ਤੇ ਆਪਾਂ ਉਹਨੂੰ ਸਾਈਡ ਤੋਂ ਫਰੰਟ ਤੋਂ ਰੀਅਰ ਵਿਊ ਸਾਰਾ ਦੇਖ ਸਕਦੇ ਹਾਂ। 1940 ਦੇ ਵਿੱਚ ਡੈਨਿਸ ਗੈਬਰ ਜੋ ਕਿ ਹੰਗਰੀ ਦੇ ਸਨ ਤਾਂ ਉਹ ਇਹ ਖੋਜ ਕਰ ਰਹੇ ਸੀ ਕਿ ਇਲੈਕਟ੍ਰੋ ਮਾਈਕਰੋਸਕੋਪ ਦੇ ਉੱਤੇ, ਤਾਂ ਉਦੋਂ ਹੀ ਇਸ ਦੀ ਖੋਜ ਹੋਈ ਸੀ। ਪਰ ਇਹ ਪੋਸੀਬਲ ਉਦੋਂ ਹੋ ਪਾਈ ਆ ਜਦੋਂ 1960 ਦੇ ਵਿੱਚ ਲੇਜ਼ਰ ਦੀ ਖੋਜ ਹੋਈ। ਤਾਂ ਲੇਜ਼ਰ ਦੀ ਖੋਜ ਨੇ ਇਹ ਹੋਲੋਗ੍ਰਾਫੀ ਨੂੰ ਬਹੁਤ ਹੀ ਅੱਗੇ ਤੱਕ ਲੈ ਗਈ। ਇਹਨੂੰ ਹੋਰ ਪੂਰਾ ਪਰਫੈਕਟ ਬਣਾਉਣ ਦੇ ਵਾਸਤੇ ਅਜੇ ਥੋੜਾ ਜਿਹਾ ਹੋਰ ਸਮਾਂ ਲੱਗੂਗਾ, ਪਰ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਮ ਮੋਬਾਈਲ ਫੋਨਸ ਦੇ ਵਿੱਚ ਵੀ ਯੂਜ਼ ਹੁੰਦੀ ਦਿਖੂਗੀ। ਤੇ ਅੱਜ ਦੀ ਵੀਡੀਓ ਬਸ ਇੱਥੇ ਤੱਕ ਹੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਕੁਝ ਨਵਾਂ ਜਾਣਨ ਨੂੰ ਮਿਲਿਆ ਤਾਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਤਾਂ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਇਸ ਚੈਨਲ ਦੇ ਉੱਤੇ ਹੋਰ ਇਦਾਂ ਦੀਆਂ ਨਵੀਂ ਟੈਕਨੋਲੋਜੀ ਦੀ ਜਾਂ ਹੋਰ ਜਿਹੜੀ ਆ ਰਹੀ ਹੈ ਨਵੀਂ ਟੈਕਨੋਲੋਜੀ ਜਾਂ ਕੁਝ ਜਿਹੜੀਆਂ ਆਈਆਂ ਹੋਈਆਂ ਉਹ ਕਿਵੇਂ ਵਰਕ ਕਰ ਰਹੀਆਂ ਆ ਉਸ ਦੇ ਨਾਲ ਰਿਲੇਟਡ ਇਸ ਚੈਨਲ ਤੇ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਤਾਂ ਇਸ ਵੀਡੀਓ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਮਿਲਦੇ ਆਪਾਂ ਫਿਰ ਬਹੁਤ ਹੀ ਜਲਦ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।